ਇਕਲਿਪਸ ਦੀ ਪ੍ਰੋਗਰਾਮਿੰਗ ਅਤੇ ਵਿਸ਼ੇਸ਼ਤਾਵਾਂ ਦੇ ਟਿਊਟੋਰਿਅਲ ਵਿੱਚ ਤੁਹਾਡਾ ਸਵਾਗਤ ਹੈ। ਇਸ ਟਿਊਟੋਰਿਅਲ ਵਿੱਚ ਅਸੀਂ ਸਿੱਖਾਂਗੇ ਇਕਲਿਪਸ ਦੀਆਂ ਯੂਜਰ ਅਨੁਕੂਲ ਪ੍ਰੋਗਰਾਮਿੰਗ ਵਿਸ਼ੇਸ਼ਤਾਵਾਂ। ਇਸ ਟਿਊਟੋਰਿਅਲ ਵਿੱਚ ਅਸੀਂ ਵਰਤੋਂ ਕਰ ਰਹੇ ਹਾਂ ਉਬੁੰਟੂ 11.10 ਜੇਡੀਕੇ 1.6 ਅਤੇ ਇਕਲਿਪਸ 3.7 ਦੀ। ਇਸ ਟਿਊਟੋਰਿਅਲ ਨੂੰ ਸਿੱਖਣ ਲਈ ਤੁਹਾਡੇ ਸਿਸਟਮ ਉੱਤੇ ਇਕਲਿਪਸ ਇੰਸਟਾਲ ਹੋਣਾ ਚਾਹੀਦਾ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਕਲਿਪਸ ਵਿੱਚ ਇੱਕ ਸਧਾਰਨ ਜਾਵਾ ਪ੍ਰੋਗਰਾਮ ਕਿਵੇਂ ਲਿਖੀਏ। ਜੇਕਰ ਨਹੀਂ ਤਾਂ ਸਬੰਧਤ ਟਿਊਟੋਰਿਅਲ ਲਈ ਸਾਡੀ ਵਿਖਾਈ ਗਈ ਵੈਬਸਾਈਟ ਉੱਤੇ ਜਾਓ। ਇਕਲਿਪਸ ਇਦੇ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਦਾ ਸਮਰਥਨ ਕਰਦਾ ਹੈ, ਜਿਵੇਂ ਆਟੋ ਕੰਪਲੀਸ਼ਨ, ਸਿੰਟੈਕਸ ਹਾਈਲਾਈਟਿੰਗ, ਐਰਰ ਡਾਇਲਾਗ ਬਾਕਸ ਤੇ ਸ਼ਾਰਟਕਟ ਕੀਜ਼। ਅਸੀਂ ਇਹਨਾਂ ਸਾਰੀਆਂ ਵਿਸ਼ੇਸ਼ਤਾਵਾਂ ਨੂੰ ਵਿਸਥਾਰ ਵਿੱਚ ਵੇਖਾਂਗੇ। ਮੈਂ ਫੀਚਰਸ ਨਾਮਕ ਇੱਕ ਕਲਾਸ ਬਣਾ ਦਿੱਤੀ ਹੈ ਅਤੇ ਮੇਨ ਮੇਥਡ ਜੋੜ ਦਿੱਤਾ ਹੈ। ਅਸੀਂ ਪਹਿਲਾਂ ਇਕਲਿਪਸ ਵਿੱਚ ਆਟੋ ਕੰਪਲੀਸ਼ਨ ਵਿਸ਼ੇਸ਼ਤਾ ਵੇਖਾਂਗੇ। ਮੇਨ ਮੇਥਡ ਵਿੱਚ ਇੱਕ ਓਪਨਿੰਗ ਬਰੇਸ ਟਾਈਪ ਕਰੋ ਅਤੇ enter ਕਰੋ। ਅਸੀਂ ਵੇਖ ਸਕਦੇ ਹਾਂ ਕਿ ਸਮਰੂਪੀ ਕਲੋਜਿੰਗ ਬਰੇਸਿਸ ਆਪਣੇ ਆਪ ਹੀ ਸੇਟ ਕਰਦਾ ਹੈ ਅਤੇ ਇੰਡੈਂਟੇਸ਼ਨ ਦੇ ਨਾਲ ਕਰਸਰ ਨੂੰ ਰੱਖਦਾ ਹੈ। ਇਹ ਹਰ ਇੱਕ ਵਿਸ਼ੇਸ਼ਤਾ ਨੂੰ ਪੂਰਾ ਕਰਦਾ ਹੈ ਅਤੇ ਇਕੱਠੇ ਕੰਮ ਕਰਦਾ ਹੈ। ਉਦਾਹਰਨ ਲਈ ਪੈਰੇਂਥੀਸਿਸ ਓਪਨ ਪੈਰੇਂਥੀਸਿਸ ਟਾਈਪ ਕਰੋ। ਅਸੀਂ ਵੇਖ ਸਕਦੇ ਹਾਂ ਕਿ ਅਸੀਂ ਕੇਵਲ ਓਪਨ ਪੈਰੇਂਥੀਸਿਸ ਟਾਈਪ ਕੀਤਾ ਅਤੇ ਇਕਲਿਪਸ ਨੇ ਆਪ ਹੀ ਕਲੋਜਿੰਗ ਪੈਰੇਂਥੀਸਿਸ ਜੋੜ ਦਿੱਤਾ ਹੈ। ਇਹ ਵੀ ਧਿਆਨ ਦਿਓ ਕਿ ਜੇਕਰ ਅਸੀਂ ਕਲੋਜਿੰਗ ਪੈਰੇਂਥੀਸਿਸ ਟਾਈਪ ਕਰਨ ਦਾ ਅਭਿਆਸ ਕਰਦੇ ਹਾਂ ਤਾਂ ਇਹ ਹੋਰ ਕਲੋਜਿੰਗ ਪੈਰੇਂਥੀਸਿਸ ਨਾਲ ਜੁੜਨ ਦਾ ਵੀ ਧਿਆਨ ਰੱਖਦਾ ਹੈ। ਹੁਣ ਮੈਂ ਕਲੋਜਿੰਗ ਪੈਰੇਂਥੀਸਿਸ ਟਾਈਪ ਕਰ ਰਿਹਾ ਹਾਂ ਅਤੇ ਧਿਆਨ ਦਿਓ ਕਿ ਕਰਸਰ ਕੇਵਲ ਖੱਬੇ ਹੱਥ ਮੂਵ ਹੁੰਦਾ ਹੈ ਅਤੇ ਹੋਰ ਕੋਈ ਪੈਰੇਂਥੀਸਿਸ ਨਹੀਂ ਜੁੜਦਾ। ਇਹ ਡਬਲ ਕੋਟਸ ਦੇ ਨਾਲ ਵੀ ਉਸੇ ਤਰ੍ਹਾਂ ਹੀ ਕਾਰਜ ਕਰਦਾ ਹੈ। ਓਪਨ ਕੋਟਸ ਟਾਈਪ ਕਰੋ ਅਤੇ ਇਹ ਆਪਣੇ ਆਪ ਹੀ ਕੋਟਸ ਨੂੰ ਕਲੋਜ ਕਰ ਦਿੰਦਾ ਹੈ। ਜੇਕਰ ਅਸੀਂ ਕਲੋਜਿੰਗ ਕੋਟਸ ਟਾਈਪ ਕਰਨ ਦਾ ਅਭਿਆਸ ਵੀ ਕਰ ਰਹੇ ਹਾਂ, ਇਹ ਹੋਰ ਕੋਟਸ ਨਾ ਜੋੜ ਕੇ ਇਸ ਦਾ ਧਿਆਨ ਰੱਖਦਾ ਹੈ। ਮੈਂ ਕੋਟਸ ਟਾਈਪ ਕਰਨਾ ਜਾਣਦਾ ਹਾਂ ਅਤੇ ਵੇਖਦਾ ਹਾਂ ਕਿ ਕਰਸਰ ਸੱਜੇ ਹੱਥ ਮੂਵ ਹੁੰਦਾ ਹੈ, ਪਰ ਕੋਈ ਵੱਖਰਾ ਕੋਟਸ ਨਹੀਂ ਜੁੜਦਾ। ਆਟੋ ਕੰਪਲੀਸ਼ਨ ਬਹੁਮੁਖੀ ਵਿਸ਼ੇਸ਼ਤਾ ਹੈ ਤੇ ਕੋਡ ਦੇ ਸਟਰਕਚਰ ਨੂੰ ਬਣਾਏ ਰੱਖਣ ਵਿੱਚ ਮਦਦ ਕਰਦਾ ਹੈ ਅਤੇ ਟਾਈਪਿੰਗ ਐਰਰਸ ਤੋਂ ਵੀ ਬਚਾਉਂਦਾ ਹੈ, ਜਿਵੇਂ ਕਿ ਕਲੋਜਿੰਗ ਬਰੇਸਿਸ ਭੁੱਲਣਾ, ਕਲੋਜਿੰਗ ਪੈਰੇਂਥੀਸਿਸ ਭੁੱਲਣਾ ਅਤੇ ਕਲੋਜਿੰਗ ਕੋਟਸ ਭੁੱਲਣਾ। ਅਗਲੀ ਪ੍ਰੋਗਰਾਮਿੰਗ ਵਿਸ਼ੇਸ਼ਤਾ ਜਿਸਨੂੰ ਅਸੀਂ ਵੇਖਾਂਗੇ ਉਹ ਸਜੈਸ਼ਨ ਹੈ। ਉਹਨਾਂ ਸਾਰੀਆਂ ਨੂੰ ਹਟਾਓ ਜਿਨ੍ਹਾਂ ਨੂੰ ਅਸੀਂ ਟਾਈਪ ਕੀਤਾ ਹੈ। ਅਸੀਂ ਸ਼ਬਦ ਹੇਲੋ ਨੂੰ ਪ੍ਰਿੰਟ ਕਰਨ ਲਈ ਆਉਟਪੁਟ ਸਟੇਟਮੈਂਟ ਟਾਈਪ ਕਰਾਂਗੇ ਸਿਸਟਮ ਡੋਟ ਧਿਆਨ ਦਿਓ ਕਿ ਇਕਲਿਪਸ ਡਰਾਪ ਡਾਉਨ ਸੂਚੀ ਵਿਖਾਉਂਦਾ ਹੈ। ਸੂਚੀ ਵਿੱਚ ਸੁਝਾਅ ਹੁੰਦੇ ਹਨ, ਜਿਵੇਂ ERR, IN, OUT, ਕੰਸੋਲ ਅੰਤ ਦੀਆਂ ਸਾਰੀਆਂ ਸੰਭਾਵਨਾਵਾਂ। ਆਉਟ ਉੱਤੇ ਸਕਰੋਲ ਡਾਉਨ ਕਰੋ ਅਤੇ enter ਦਬਾਓ, ਫਿਰ ਡੋਟ ਟਾਈਪ ਕਰੋ। ਹੁਣ ਇਕਲਿਪਸ ਆਉਟ ਮੋਡਿਊਲ ਵੱਲੋਂ ਸੁਝਾਅ ਪ੍ਰਦਾਨ ਕਰੇਗਾ। ਪ੍ਰਿੰਟਲਨ ਉੱਤੇ ਸਕਰੋਲ ਡਾਉਨ ਕਰੋ ਅਤੇ enter ਦਬਾਓ। ਹੁਣ ਪੈਰੇਂਥੀਸਿਸ ਦੇ ਅੰਦਰ ਕੋਟਸ ਵਿੱਚ ਹੇਲੋ ਟਾਈਪ ਕਰੋ। ਅਗਲੀ ਵਿਸ਼ੇਸ਼ਤਾ ਜਿਸਨੂੰ ਅਸੀਂ ਵੇਖਾਂਗੇ ਉਹ ਹੈ ਸਿੰਟੈਕਸ ਹਾਈਲਾਈਟਿੰਗ ਵਿਸ਼ੇਸ਼ਤਾ। ਧਿਆਨ ਦਿਓ ਕਿ ਕੀਵਰਡ ਪਬਲਿਕ, ਕਲਾਸ, ਪਬਲਿਕ ਸਟੈਟਿਕ, ਵੋਇਡ ਸਾਰੇ ਭਿੰਨ ਰੰਗ ਵਿੱਚ ਹਨ ਅਤੇ ਇਹ ਵੀ ਧਿਆਨ ਦਿਓ ਕਿ ਹੇਲੋ ਸ਼ਬਦ ਨੀਲੇ ਰੰਗ ਵਿੱਚ ਹੈ, ਜੋ ਦਰਸਾ ਰਿਹਾ ਹੈ ਕਿ ਇਹ ਸਟ੍ਰਿੰਗ ਹੈ। ਇਹ ਸਿੰਟੈਕਸ ਹਾਈਲਾਈਟਿੰਗ ਵਿਸ਼ੇਸ਼ਤਾ ਸਾਨੂੰ ਕੀਵਰਡਸ ਅਤੇ ਕੋਡ ਦੇ ਵੱਖ ਹਿੱਸਿਆਂ ਦੇ ਵਿਚਕਾਰ ਅੰਤਰ ਜਾਣਨ ਵਿੱਚ ਮਦਦ ਕਰਦੀ ਹੈ। ਇਕਲਿਪਸ ਵੀ ਪ੍ਰੋਗਰਾਮਰ ਨੂੰ ਐਰਰ ਜਾਣਨ ਵਿੱਚ ਮਦਦ ਕਰਦਾ ਹੈ। ਪ੍ਰੋਗਰਾਮ ਵਿੱਚ ਐਰਰ ਖੱਬੇ ਮਾਰਜਿਨ ਉੱਤੇ ਰੇਡ ਕਰਾਸ ਚਿੰਨ੍ਹ ਦੁਆਰਾ ਵਿਖਾਇਆ ਜਾਂਦਾ ਹੈ। ਇਸ ਪ੍ਰੋਗਰਾਮ ਵਿੱਚ ਅਸੀਂ ਵੇਖ ਸਕਦੇ ਹਾਂ ਕਿ ਇੱਥੇ ਇੱਕ ਐਰਰ ਹੈ ਅਤੇ ਮਾਊਸ ਐਰਰ ਉੱਤੇ ਘੁੰਮਦਾ ਹੈ। ਅਸੀਂ ਵੇਖ ਸਕਦੇ ਹਾਂ ਕਿ ਐਰਰ ਦਰਸਾਉਂਦਾ ਹੈ ਸੇਮੀਕਾਲਨ ਨਹੀਂ ਹੈ ਅਤੇ ਐਰਰ ਨੂੰ ਠੀਕ ਕਰਨ ਲਈ ਹੱਲ ਵਿਖਾਇਆ ਗਿਆ ਹੈ। ਜੇਕਰ ਅਸੀਂ ਐਰਰਸ ਨੂੰ ਫਿਕਸ ਕੀਤੇ ਬਿਨਾਂ ਰਨ ਕਰਦੇ ਹਾਂ ਤਾਂ ਰਾਈਟ ਕਲਿਕ ਕਰੋ
ਰਨ ਐਜ਼ ਜਾਵਾ ਐਪਲੀਕੇਸ਼ਨ ਚੁਣੋ। ਸਾਨੂੰ ਇੱਕ ਐਰਰ ਡਾਇਲਾਗ ਬਾਕਸ ਦਿਸਦਾ ਹੈ ਜੋ ਦੱਸਦਾ ਹੈ ਕਿ ਇੱਥੇ ਇੱਕ ਐਰਰ ਹੈ ਜੋ ਅੱਗੇ ਵਧਣ ਅਤੇ ਨਹੀਂ ਵਧਣ ਲਈ ਪੁੱਛਦਾ ਹੈ। ਹੁਣ ਅੱਗੇ ਵਧੋ। ਅਸੀ ਵੇਖਦੇ ਹਾਂ ਕਿ ਇੱਥੇ ਆਉਟਪੁਟ ਦਰਸਾ ਰਿਹਾ ਹੈ ਕਿ ਇੱਥੇ ਇੱਕ ਐਰਰ ਹੈ ਅਤੇ ਜਦੋਂ ਅਸੀਂ ਪ੍ਰੋਬਲਮ ਕੰਸੋਲ ਉੱਤੇ ਜਾਂਦੇ ਹਾਂ ਸਾਰੇ ਪ੍ਰੋਬਲਮਸ ਸੰਭਵ ਹੱਲ ਦੇ ਨਾਲ ਸੂਚੀਬੱਧ ਹੁੰਦੇ ਹਨ। ਇਸ ਲਈ ਸੇਮੀਕਾਲਨ ਜੋੜ ਕੇ ਐਰਰ ਨੂੰ ਹੱਲ ਕਰੋ। ਸੇਵ ਕਰਨ ਲਈ Ctrl S ਦਬਾਓ। ਇਕਲਿਪਸ ਦੀ ਅਗਲੀ ਪ੍ਰੋਗਰਾਮਿੰਗ ਵਿਸ਼ੇਸ਼ਤਾ ਸ਼ਾਰਟਕਟ ਕੀਜ਼ ਹੈ। ਕਿਸੇ ਵੀ ਪ੍ਰੋਗਰਾਮ ਵਿੱਚ ਇੱਕੋ ਜਿਹੇ ਸ਼ਾਰਟਕਟ ਕੀਜ਼ ਸੇਵ ਕਰਨ ਲਈ Ctrl+S ਅਤੇ ਓਪਨ ਕਰਨ ਲਈ Ctrl+O ਹਨ। ਇਕਲਿਪਸ ਵਿੱਚ ਇਸ ਤਰ੍ਹਾਂ ਦੇ ਕਈ ਫੰਕਸ਼ਨ ਲਈ ਸ਼ਾਰਟਕਟ ਕੀਜ਼ ਦਿੱਤੇ ਗਏ ਹਨ। Ctrl F11 ਕੋਡ ਨੂੰ ਰਨ ਕਰਨ ਲਈ ਸ਼ਾਰਟਕਟ ਹੈ। ਹੁਣ ਇਸਦਾ ਅਭਿਆਸ ਕਰੋ। Ctrl ਨੂੰ ਦਬਾ ਕੇ ਰੱਖੋ ਅਤੇ F11 ਦਬਾਓ। ਅਸੀਂ ਵੇਖਦੇ ਹਾਂ ਕਿ ਕੋਡ ਰਨ ਹੁੰਦਾ ਹੈ ਅਤੇ ਆਉਟਪੁਟ ਹੇਲੋ ਪ੍ਰਿੰਟ ਹੁੰਦਾ ਹੈ। ਹੋਰ ਆਪਸ਼ਨਾਂ ਲਈ ਸ਼ਾਰਟਕਟ ਕੀਜ਼ ਮੈਨਿਊ ਵਿੱਚ ਜਾ ਕੇ ਪਤਾ ਕੀਤੀਆਂ ਜਾ ਸਕਦੀਆਂ ਹਨ। ਰਨ ਉੱਤੇ ਕਲਿਕ ਕਰੋ ਅਤੇ ਧਿਆਨ ਦਿਓ ਕਿ ਆਪਸ਼ਨ ਦੇ ਰਾਈਟ ਵਿੱਚ ਇੱਕ ਸ਼ਾਰਟਕਟ ਦਿੱਤਾ ਗਿਆ ਹੈ। ਇਸ ਲਈ ਡੀਬਗ ਲਈ ਸ਼ਾਰਟਕਟ F11 ਹੈ। ਇਹ ਇਕਲਿਪਸ ਦੀ ਪ੍ਰੋਗਰਾਮਿੰਗ ਵਿਸ਼ੇਸ਼ਤਾ ਦੀ ਇੱਕ ਛੋਟੀ ਪਰ ਜਿਆਦਾਤਰ ਉਪਯੋਗੀ ਸੂਚੀ ਹੈ। ਅਸੀਂ ਜ਼ਿਆਦਾ ਵਿਸ਼ੇਸ਼ਤਾਵਾਂ ਦੇ ਬਾਰੇ ਵਿੱਚ ਆਉਣ ਵਾਲੇ ਟਿਊਟੋਰਿਅਲ ਵਿੱਚ ਸਿਖਾਂਗੇ। ਇਸ ਦੇ ਨਾਲ ਅਸੀਂ ਟਿਊਟੋਰਿਅਲ ਦੇ ਅੰਤ ਉੱਤੇ ਆ ਗਏ ਹਾਂ। ਇਸ ਟਿਊਟੋਰਿਅਲ ਵਿੱਚ ਅਸੀਂ ਸਿੱਖਿਆ ਕਿ ਇਕਲਿਪਸ ਦੀਆਂ ਪ੍ਰੋਗਰਾਮਿੰਗ ਵਿਸ਼ੇਸ਼ਤਾਵਾਂ ਦੀ ਵਰਤੋ ਕਿਵੇਂ ਕਰੀਏ ਜਿਵੇਂ ਆਟੋ ਕੰਪਲੀਸ਼ਨ, ਸਿੰਟੈਕਸ ਹਾਈਲਾਈਟਿੰਗ, ਐਰਰ ਡਾਇਲਾਗ ਬਾਕਸ ਅਤੇ ਸ਼ਾਰਟਕਟ ਕੀਜ਼। ਇੱਕ ਅਸਾਈਨਮੈਂਟ ਦੇ ਰੂਪ ਵਿੱਚ ਕਲਾਸ ਦੇ ਨਾਲ ਇੱਕ ਸਧਾਰਨ ਜਿਹਾ ਪ੍ਰੋਗਰਾਮ ਲਿਖਦੇ ਹਾਂ ਜੋ ਕਿ ਹੇਲੋ ਪ੍ਰਿੰਟ ਕਰੇ। ਨਾਲ ਹੀ ਇਕਲਿਪਸ ਦੀਆਂ ਸਾਰੀਆਂ ਪ੍ਰੋਗਰਾਮਿੰਗ ਵਿਸ਼ੇਸ਼ਤਾਵਾਂ ਨੂੰ ਲਾਗੂ ਕਰੋ। ਇਸ ਦੇ ਫੰਕਸ਼ਨ ਉੱਤੇ ਧਿਆਨ ਦਿਓ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਦੇ ਬਾਰੇ ਜਿਆਦਾ ਜਾਣਨ ਲਈ ਨਿਮਨ ਲਿੰਕ ਤੇ ਉਪਲੱਬਧ ਵਿਡਯੋ ਵੇਖੋ। ਇਹ ਪ੍ਰੋਜੇਕਟ ਨੂੰ ਸੰਖੇਪ ਵਿੱਚ ਦੱਸਦੀ ਹੈ। ਜੇਕਰ ਤੁਹਾਡੇ ਕੋਲ ਠੀਕ ਬੈਂਡਵਿਡਥ ਨਹੀਂ ਹੈ ਤਾਂ ਡਾਉਨਲੋਡ ਕਰਕੇ ਵੀ ਵੇਖ ਸਕਦੇ ਹੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟੀਮ ਸਪੋਕਨ ਟਿਊਟੋਰਿਅਲ ਦੀ ਵਰਤੋ ਕਰਕੇ ਵਰਕਸ਼ਾਪਾਂ ਲਗਾਉਂਦੀ ਹੈ। ਆਨਲਾਈਨ ਟੈਸਟ ਪਾਸ ਕਰਨ ਵਾਲਿਆਂ ਨੂੰ ਪ੍ਰਮਾਣ ਪੱਤਰ ਵੀ ਦਿੱਤੇ ਜਾਂਦੇ ਹਨ। ਜਿਆਦਾ ਜਾਣਕਾਰੀ ਲਈ contact@spoken tutorialorg ਉੱਤੇ ਲਿਖੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟਾਕ ਟੂ ਅ ਟੀਚਰ ਪ੍ਰੋਜੇਕਟ ਦਾ ਹਿੱਸਾ ਹੈ। ਇਹ ਭਾਰਤ ਸਰਕਾਰ ਦੀ MHRD ਦੇ ਰਾਸ਼ਟਰੀ ਸਾਖਰਤਾ ਮਿਸ਼ਨ ਥ੍ਰੋ ICT ਰਾਹੀਂ ਸਪੋਰਟ ਕੀਤਾ ਗਿਆ ਹੈ। ਇਸ ਮਿਸ਼ਨ ਉੱਤੇ ਜਿਆਦਾ ਜਾਣਕਾਰੀ ਇਸ ਲਿੰਕ ਉੱਤੇ ਉਪਲੱਬਧ ਹੈ। ਇਹ ਸਕਰਿਪਟ ਹਰਮੀਤ ਸੰਧੂ ਦੁਆਰਾ ਅਨੁਵਾਦਿਤ ਹੈ। IIT ਬੰਬੇ ਵੱਲੋਂ ਮੈਂ ਹੁਣ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਧੰਨਵਾਦ।